ਫਿਰੋਜ਼ਪੁਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਖਾਸੇ ਬੁਲੰਦ ਨੇ। ਇੱਥੇ ਪਿੰਡ ਸੰਤੂਵਾਲਾ ਨੇੜਿਓਂ ਇੱਕ ਸ਼ਖਸ ਤੋਂ I-20 ਕਾਰ ਖੋਲੀ ਗਈ। ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਦੱਸਦੇ ਕਿ ਫਿਰੋਜ਼ਪੁਰ ਵਿੱਚ ਲੁੱਟੀ ਘਟਨਾ ਵਾਪਰੀ ਹੈ ਜਿੱਥੇ ਲੁਟੇਰਿਆਂ ਦੇ ਹੌਸਲੇ ਬੇਹੱਦ ਬੁਲੰਦ ਨੇ। ਇਹਨਾਂ ਨੇ ਪਿੰਡ ਸੰਤੂਵਾਲਾ ਦੇ ਨੇੜਿਓਂ ਇੱਕ ਸ਼ਖਸ ਤੋਂ I-20 ਕਾਰ ਖੋਲੀ। ਪਿੰਡ ਸੰਤੂਵਾਲਾ ਨੇੜਿਓਂ ਇੱਕ ਸ਼ਖਸ ਤੋਂ I-20 ਕਾਰ ਖੋਈ ਗਈ ਹੈ। ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਜੀਰਾ ਤੋਂ ਪਿੰਡ ਨੱਥੂਵਾਲਾ ਵੱਲ ਇੱਕ ਕਾਰ ਚਾਲਕ ਆ ਰਿਹਾ ਸੀ ਜਦੋਂ ਰਾਹ ਦੇ ਵਿੱਚ ਉਸ ਦੇ ਨਾਲ ਇਹ ਲੁੱਟੀ ਘਟਨਾ ਵਾਪਰੀ ਤੇ ਉਸਦੀ ਗੱਡੀ ਖੋ ਕੇ ਇਹ ਫਰਾਰ ਹੋ ਗਏ। ਪਰ ਲੁਟੇਰਿਆਂ ਦੇ ਹੌਸਲੇ ਕਿੰਨੇ ਬੁਲੰਦ ਨੇ ਉਸਦੀ ਇਹ ਸਾਫ਼ ਇੱਕ ਹੋਰ ਤਸਵੀਰ ਜਿਹੜੀ ਹੈ ਸੂਬੇ ਦੇ ਵਿੱਚ ਸਾਹਮਣੇ ਆਈ ਹੈ। ਪਿੰਡ ਸੰਤੂਵਾਲਾ ਨੇੜਿਓਂ ਇੱਕ ਸ਼ਖਸ ਤੋਂ ਉਸਦੀ I-20 ਕਾਰ ਖੋਲੀ ਗਈ। जानकारी मुताबिक दो नौजवान ने पिस्तौल की नोक से इस वारदात को अंजाम दिया। जीरा तो पिंड नथूवाला वल एक कार चालक वापस आ रहा जो राह उस हादसा वापरिया। मार्ग का भोग से आई ठठा साहब आए थे तो मैं जीरे तो अपने रिश्तेदार छंड के संतूवाले आ रहा तो उत्थे दो मुंडे ही उन्होंने को असला से तो उन्होंने असला दिखा के मेरी गड्डी खोली हूँ साड़ी गड्डी लाभ जी बस यही मंग कर दी पुलिस ਪੁਲਿਸ ਨਾਲ ਤੁਹਾਡੀ ਕੀ ਗੱਲਬਾਤ ਹੈ ਪੁਲਿਸਾਂ ਦੀ ਮਿਲ ਜੂਗੀ ਤੁਹਾਡੀ ਗੱਡੀ ਬੱਸੇ ਜੀ ਕਹਿ ਰਹੇ ਹਾਂ।